ਪੂਰੇ ਦੇਸ਼ ਦੇ ਵਿੱਚ ਜਿੱਥੇ ਨਾਗਰਿਕਤਾ ਕਾਨੂੰਨ ਨੂੰ ਲੈ ਕੇ ਮੁਸਲਿਮ ਭਾਈਚਾਰੇ ਵੱਲੋਂ ਵਿਰੋਧ ਪ੍ਰਦਰਸ਼ਨ ਵੇਖਣ ਨੂੰ ਮਿਲ ਰਹੇ ਹਨ, ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਇੱਕ ਅਲੱਗ ਹੀ ਨਜ਼ਾਰਾ ਵੇਖਣ ਨੂੰ ਮਿਲਿਆ। ਹੱਥਾਂ ਵਿੱਚ ਪੋਸਟਰ ਲੈ ਕੇ ਅਫਗਾਨੀ ਸਿੱਖ ਅੱਜ ਪ੍ਰਸ਼ਾਸਨ ਦੇ ਦਰਵਾਜ਼ੇ ਤੇ ਪਹੁੰਚੇ। ਅਫਗਾਨੀ ਸਿੱਖ ਇਸ ਸਮੇਂ ਖੁਸ਼ੀ ਵਿੱਚ ਹਨ ਕਿਉਂਕਿ ਨਾਗਰਿਕਤਾ ਬਿੱਲ ਨੂੰ ਪਾਸ ਕਰ ਦਿੱਤਾ ਗਿਆ ਹੈ, ਪਰ ਉਹਨਾਂ ਦੇ ਮਨ ਵਿੱਚ ਇਸ ਗੱਲ ਦਾ ਦੁੱਖ ਹੈ ਕਿ ਪੰਜਾਬ ਸਰਕਾਰ ਇਸ ਨੂੰ ਪੰਜਾਬ ਵਿੱਚ ਲਾਗੂ ਕਰਨ ਤੋਂ ਸਾਫ਼ ਮਨਾ ਕਰ ਰਹੀ ਹੈ। ਇਸ ਮੌਕੇ ਤੇ ਜਦੋਂ ਟੀਵੀ NRI ਵੱਲੋਂ ਅਫਗਾਨੀ ਸਿੱਖਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਪ੍ਰਸ਼ਾਸਨ ਦੇ ਦਰਵਾਜ਼ੇ ਤੇ ਇਸ ਲਈ ਪਹੁੰਚੇ ਹਨ ਤਾਂ ਜੋ ਇਸ ਕਾਨੂੰਨ ਨੂੰ ਪੰਜਾਬ ਵਿੱਚ ਜਲਦ ਤੋਂ ਜਲਦ ਲਾਗੂ ਕੀਤਾ ਜਾ ਸਕੇ। ਸਰਨ ਸਿੰਘ, ਅਸੀਂ ਤਾਂ ਭਾਰਤ ਸਰਕਾਰ ਦਾ ਧੰਨਵਾਦ ਕਰਨ DC ਦਫ਼ਤਰ ਆਏ ਹਾਂ, ਭਾਰਤ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਿੱਲ ਪਾਸ ਕੀਤਾ ਹੋਇਆ ਹੈ, ਅਤੇ ਅਸੀਂ ਪੰਜਾਬ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ ਕਿ ਉਹ ਵੀ ਬਿੱਲ ਪਾਸ ਕਰਨ ਦਾ ਉਹ ਪਾਸ ਕਰਨ ਤਾਂ ਕਿ ਸਾਨੂੰ ਇਹ ਜੰਝਣਾਂ ਤੋਂ ਛੁਟਕਾਰਾ ਮਿਲ ਸਕੇ। ਅਸੀਂ ਬਹੁਤ ਪਰੇਸ਼ਾਨ ਹਾਂ, ਇਹ ਵੀਜ਼ਾ ਲੈ ਕੇ ਇੱਥੇ ਰਹਿ ਰਹੇ ਹਾਂ, 22 ਸਾਲ ਹੋ ਗਏ ਸਾਨੂੰ ਇੱਥੇ ਆਏ ਨੂੰ, ਉੱਥੇ ਵੀ ਪਰੇਸ਼ਾਨ ਸਾਂ, ਇੱਥੇ ਵੀ ਪਰੇਸ਼ਾਨ ਹਾਂ। ਅਸੀਂ ਕਹਿੰਦੇ ਕਿ ਇਹ ਬਿੱਲ ਜਲਦੀ ਜਲਦੀ ਪਾਸ ਹੋ ਜਾਵੇ ਤਾਂ ਕਿ ਅਸੀਂ ਆਪਣਾ ਜਨਮ ਜਿਹੜਾ ਜ਼ਿੰਦਗੀ ਨੂੰ ਸਮਝ ਸਕੀਏ, ਆਪਣਾ ਕਾਰੋਬਾਰ ਨੂੰ ਦੱਸ ਸਕੀਏ। ਅਸੀਂ ਅੱਜ ਤੱਕ ਅਸੀਂ ਉੱਥੇ ਹੀ ਪਾਕਿਸਤਾਨੀ ਹਾਂ, ਸਾਂ ਤਾਂ ਇੱਥੇ ਹੀ ਪਾਕਿਸਤਾਨੀ ਹਾਂ, ਅਸੀਂ ਹਿੰਦੁਸਤਾਨੀ ਬਣੇ ਨਹੀਂ ਹਾਂ। ਗੁਲਜ਼ਾਰੀ ਲਾਲ, यार हम आए थे 2008 में पाकिस्तान से, तो अभी नागरिकता मिल रही है, बहुत खुशी है, बहुत धन्यवाद इंडिया सरकार की। और उधर से भी इधर भी रेडी लगाते हैं, हर साल वीजे लगानी थी, कचहरी जाओ कचहरी से खुला जाता, आपके वीजे बढ़ाओ वीजे ख़त्म हो गए, फिर वीजे इधर आ जाती कचहरी, तो मजबूरी है क्योंकि उधर से आए हैं, परदेसी बंदे हैं, इतना खर्चा भी नहीं होता हमारे से, रेडी लगाते हैं सब्जी लगाते हैं, इसकी वजह से रोज कचहरी आना पड़ता था। कितने साल हो गए थानू इथे रहंदे होए ते जेड़ा मोदी सरकार ने जेड़ा कैब बिल कटा है जी ओला विरोध कर रहे हो तुसी, की समझदे हो तुसी? हम हमारे इधर 11 साल हो गए, 11 साल आए हैं, तो हमको बहुत खुशी है कि हम नागरिकता मिल रही है, बहुत अच्छा काम किया है, धन्यवाद मोदी सरकार ने बहुत बढ़िया काम किया है। मेरा हरद्वारी लाल, हम इधर 10 साल से रह रहे हैं, हम 2008 में आए हैं, हम पाकिस्तान पख्तूनख्वा प्रांत से, पहले उसका नाम सुबह सरहद था, अभी पख्तूनख्वा है, और कज़ई जनसी ट्राइबल इलाके से आए हैं हम। हाँ जी, मुझे बात यह है कि जो जहाँ तक मुसलमान भाइयों की बात है, यहाँ जो मुसलमान भाई रहते हैं वो तो वैसे भी इंडिया में रहते हैं, जो बाहर से आए हैं तो उनको उनके तो अपने मुल्क हैं, है ना? हाँ, वो तो पहले बंटवारा हो चुका है, पाकिस्तान अफगानिस्तान बांग्लादेश हो गया, ऐसे उनको अपने अपने मुल्क दिए गए हैं, तो जो हम हैं तो हमारा अगर हम वहाँ पे हम प्रताड़ित हो रहे थे धार्मिक तरीके से या कोई और हमारी प्रॉब्लम थी तो हम कहाँ जाते, हमारी तो इंडिया है, हिंदुस्तान हिंदुस्तान है, यही हमारा भगवान का आसरा है, फिर हिंदुस्तान का आसरा है, तो हम इधर आए हैं, तो हम बहुत हम गवर्नमेंट इंडिया से बहुत खुश हैं, भारत माता से, और जो मोदी सरकार है अमित शाह जी है वो, क्योंकि हम धन्यवाद करते हैं कि हमारे लिए जो ये बिल पास हो गया है तो इसमें हमको बहुत खुशी हो गई है, हमें बहुत आनंद है, जो 10 सालों से हम एक नरकी जीवन भोग रहे थे, साल साल में बार बार कचहरी आना, वीज़े फिर उनका वो जो पासपोर्ट है उनको संभालना, तो ये हमारे लिए बहुत मुश्किल थी। सुरबीर सिंह जी, ਅਸੀਂ ਕਾਬਲ ਕੰਧਾਰ ਅਫਗਾਨਿਸਤਾਨ ਤੋਂ ਆਏ ਸਾਂ, ਅਫਗਾਨਿਸਤਾਨ ਤੋਂ ਅਸੀਂ ਭਾਰਤ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਸਾਡੇ ਵਾਸਤੇ ਬਿੱਲ ਪਾਸ ਕੀਤਾ ਅਤੇ ਸਾਨੂੰ ਨਾਗਰਿਕਤਾ ਵਾਸਤੇ ਆਸਾਨੀ ਮਿਲੀ, ਹੁਣ ਸਾਡਾ ਪੰਜਾਬ ਸਰਕਾਰ ਅੰਮ੍ਰਿਤਸਰ DC ਸਾਹਿਬ ਨੂੰ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਅਤੇ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਾਡੇ ਲਈ ਅੰਮ੍ਰਿਤਸਰ ਵਿੱਚ ਇਹ ਬਿੱਲ ਜਲਦ ਤੋਂ ਜਲਦ ਪਾਸ ਕੀਤਾ ਜਾਵੇ, ਜਿਹੜਾ ਵਿਰੋਧ ਹੋ ਰਿਹਾ ਅਸੀਂ ਉਹਨਾਂ ਦਾ ਕੋਈ ਵੀ ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਨ ਵੀ ਸਾਡੀ ਤੁਸੀਂ ਸਹਾਇਤਾ ਕਰੋ, ਸਾਡੇ ਨਾਲ ਤੁਸੀਂ ਖੜੇ ਹੋ। ਇਸ ਮੌਕੇ 'ਤੇ ਅਫਗਾਨੀ ਸਿੱਖਾਂ ਵੱਲੋਂ ADC ਨੂੰ ਇੱਕ ਵਿਸ਼ੇਸ਼ ਮੰਗ ਪੱਤਰ ਵੀ ਦਿੱਤਾ ਗਿਆ। ਇਸ ਪੂਰੇ ਮਾਮਲੇ ਬਾਰੇ ਗੱਲਬਾਤ ਕਰਦੇ ਹੋਏ ADC ਵਿਸ਼ੇਸ਼ ਸਰੰਗਲ ਦਾ ਕਹਿਣਾ ਸੀ ਕਿ ਅਫਗਾਨੀ ਸਿੱਖਾਂ ਨੇ ਨਾਗਰਿਕਤਾ ਬਿੱਲ ਨੂੰ ਲੈ ਕੇ ਇੱਕ ਮੰਗ ਪੱਤਰ ਉਹਨਾਂ ਨੂੰ ਦਿੱਤਾ ਹੈ ਜੋ ਹੁਣ ਉਹ ਪੰਜਾਬ ਸਰਕਾਰ ਤੱਕ ਪਹੁੰਚਦਾ ਕਰ ਦੇਣਗੇ। ਕੁਛ BJP ਪਾਰਟੀ ਵੱਲੋਂ ਕੁਛ ਨੁਮਾਇੰਦੇ ਆਏ ਸੀਗੇ ਜਿਹੜੇ ਕਿ ਕੁਛ ਪਰਿਵਾਰਾਂ ਦੀ ਦੇ ਨਾਲ ਉਹਦਾ ਮੈਮੋਰੈਂਡਮ ਲੈ ਕੇ ਆਇਆ ਹੈਗਾ, ਮੈਮੋਰੈਂਡਮ ਮੈਂ ਪੜ੍ਹ ਲਿੱਤਾ ਹੈ, ਇਹ ਆਪਾਂ ਸਰਕਾਰ ਨੂੰ ਭੇਜ ਦਾਂਗੇ, ਉਹਦੇ ਉੱਤੇ ਜੋ ਵੀ ਬੰਦੀ ਕਾਰਵਾਈ ਹੋਊਗੀ ਉਹ ਸਰਕਾਰ ਦੇ ਪੱਧਰ 'ਤੇ ਇਹਨੂੰ ਡਿਸਾਈਡ ਕਰਕੇ ਕਰਵਾ ਦਿੱਤਾ ਜਾਏਗਾ।
ਇਹ 'ਚ ਉਹਨਾਂ ਨੇ ਕਾਫੀ ਸਾਰੀਆਂ ਚੀਜ਼ਾਂ ਲਿਖੀਆਂ, ਜਿਹ 'ਚ ਉਹਨਾਂ ਨੇ ਸਿਟੀਜ਼ਨ ਅਮੈਂਡਮੈਂਟ ਐਕਟ ਦੇ ਹੱਕ 'ਚ ਕਾਫੀ ਸਾਰੀਆਂ ਚੀਜ਼ਾਂ ਲਿਖੀਆਂ ਹੈਗੀਆਂ। ਸੋ ਇਹਨੂੰ ਸਰਕਾਰ ਦੇ ਪੱਧਰ 'ਤੇ ਐਨਾਲਾਈਜ਼ ਕਰਕੇ ਉੱਥੋਂ ਡਿਸੀਜ਼ਨ। ਮੋਦੀ ਸਰਕਾਰ ਵੱਲੋਂ ਪਿਛਲੇ ਦਿਨੀਂ ਨਾਗਰਿਕਤਾ ਸੋਧ ਬਿੱਲ ਪੇਸ਼ ਕੀਤਾ ਗਿਆ ਸੀ, ਜੋ ਹੁਣ ਕਾਨੂੰਨ ਬਣ ਚੁੱਕਾ ਹੈ। ਜਿੱਥੇ ਪੂਰੇ ਭਾਰਤ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਇਸ ਦਾ ਵਿਰੋਧ ਹੋ ਰਿਹਾ ਹੈ, ਉੱਥੇ ਹੀ ਦੁੱਖਾਂ ਤਕਲੀਫਾਂ 'ਚੋਂ ਨਿਕਲ ਕੇ ਆਏ ਅਫਗਾਨੀ ਸਿੱਖ ਇਸ ਦੀ ਖੁਸ਼ੀ ਮਨਾ ਰਹੇ ਨੇ। ਅੰਮ੍ਰਿਤਸਰ ਤੋਂ ਧਰਮਵੀਰ ਗਿੱਲ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ ਟੀਵੀ NRI।